उसे सुन रहे हो चावला न्यूज नेटवर्क टोरंटो CNN टोरंटो। मिठू जी वेलकम, स्वागत है जी, एनु सत श्री अकाल जी। शुक्रिया सारे नु, सत श्री अकाल सारे श्रोतियों वालों भी आप जी का स्वागत है। और आप दे विधायक नु हिरासत बेचैनी हुई है, परंतु जे दिल्ली दी गल करिए तां केजरीवाल नू आप वाले कह रहे ने कि जे वो जेल चल जांदे ने हाँ जी तां जेल चो ही सरकार चलेगी। ये सारे घटनाक्रम नू किवें लैंदे हो तुसीं? देखो उन्हां नू पता है कि हो सकता है अरविंद केजरीवाल की गिरफ्तारी हो जाए, तो यह गल जिहड़ी आ उह साफ है केजरीवाल कदे गलती करूगे ही नहीं, तो किसी होर नू मोहरे ला के ते आप चले जाणगे। जे वो अपनी पत्नी नू मतलब कि जिस तरह एक एक दिन अगे भी गल चली सी कि हो सकता है, पर उहदे च परिवारवाद फिर इन्हां लई बहुत औखा हो जाएगा ना जवाब देना। बिल्कुल बिल्कुल, तो तुसीं ते परिवारवादी राजनीति नू नकारन आए सो, रद्द करन आए सो, ते तुसीं हुण की करदे पए जे? तो इस करके बीबी सुनीता केजरीवाल की थां ते उह कहिंदे कि यही रहणगे ते असीं कोर्ट तों लया करांगे परमिशन, असीं जाया करांगे दगड़ दगड़ करके जेल दे विच, उत्थे करा करांगे मीटिंगां, पूरा दिखाया करांगे कि सरकार जेल दे विचों चल रही है। कहिंदे कि जदों चुनिया केजरीवाल साहब नूं आ जनता ने, तो फिर केजरीवाल साहब ही मुख्यमंत्री रहे, तां इह मतलब कि महले ते दिला है भी जे तुसीं साडे बंदे नूं अंदर सुट्टोगे ते तद असीं फिर इह कुछ करांगे। हुण बाकी जिहड़ी गल आ कि हुंदा की नहीं हुंदा उह ते आपां नूं पता नहीं आ, इह देखो समां दसेगा, समां तय करेगा कि गिरफ्तारी होंदी है, क्योंकि देखो एक समन ते नहीं गया दूजे ते जाना ही पैना, तो पुछगिछ तो बाद वो गिरफ्तार कर सकते, गिरफ्तारी पैनी होंदी है जी जी। तो हुण जिहड़ी इत्थे पंजाब दे विच गिरफ्तारी पै चुकी है, गल इहदी कर लईए, तो देखो यह तो अक्सर हुंदा ही आ जिवें मुझे नींद ना आए, मुझे चैन ना आए, कोई जाए जरा ढूंढ के लाए कि ना जिन्हें कहा मेरा दिल खो गया। इत्थे जदों जिहड़े लीडर आ खास तौर पर जिन्हां ने बई चांदी के चमच के शहद चटे हो, बड़ा औखा होंगे उन्होंने, यह होंगे कि एक बारी मैडिकल मिल जाए फिर उस तो बाद चलो सौखा हो जाता है, स्टडी थोड़ी जी जी मतलब कि हस्पताल वाली होर तरह की होंगी है। तो गजन माजरा चुकया गया पहला तो जिमें कह लो कि पैड क्ड लू तेन लैके आवाज बन जा, गल वो गजन माजरा तो इदा पे है बस बाज ही बन गया वो लैके तो बड़े आ, ये तो आपके दफ्तर के गल्लां बातां करते पे सी। हैरानगी वाली गल है कि यह 40 करोड़ के फ्रॉड का मामला है हजूर, यह मामला भी यही कह सकते कि साडे नाल बदलाखोरी हो रही है, ये तो एवें मारते अठे अठ, ये मामला जिहड़ा वो अज तो 8-9 साल पुराना है, उदो तो चलिया आउंदा, 40 करोड़ रुपया लिया रे इन्होंने, ते जिहड़े काम वास्ते लिया उहदे विच ना ला के इन्होंने दूसरे पासे कर दिता, कंपनियां बना के कंपनियां दा नाम भी बदलिया। अच्छा चल गए केस च कनेडा आके बह गए, सानू किसी ने दसता, मैं इन्हां नूं फोन किया तो उल्टा कहिंदे छड्डो खड़ा जी तुसीं, मैं कहा नहीं असीं खड़ा छड्डण वाले नहीं आए, असीं जां तां खड़ा करदे नहीं ते जां छड़ा खड़ा छड्डदे। बिलकुल बिलकुल बिलकुल, गल इह कि असीं यह सवाल किया कि तुसीं विदाउट परमिशन कनेडा किवें आ गए, तुहाडे ते तां केस रजिस्टर्ड। ये कहते जी नहीं, यहोजे मामले च CBI तो जां ED तो इजाजत लैण दी लोड़ ही नहीं हुंदी, मैं कहा नहीं जी गलत आ, हुण शायद हो सकदा वह भी पड़ताल हो जाए क्योंकि पासपोर्ट सरेंडर करना पएगा, पासपोर्ट ते तां वीजा कनेडा दा। गल इह आ कि इह हुण जदों इत्थों लैके गए ने जलंधर लैके ईडी वाले उत्थे फड़ लिया, फिर उही गल जिवें लीडर कर दिंदे हाए मेरा दिल हाए मेरा दिल, तां इन्हां नूं जदों मैडिकल वास्ते लैके गए ते दिल जिहड़ा तक तक करने लगा, माधुरी कहिंदी सी धक धक करने करने लगा, दिल जिहड़ा ज्यादा धड़कन लग पिया 180 हार्ट बीट हो गई, बुरे हाल। फिर इन्हां नूं नाल दी नाल शायद गुरु नानक देव हस्पताल दे विच रैफर किया गया, हुण पता नहीं हाले दिल उह टिकाणे आया कि नहीं, कि दक दक कर रहा क्योंकि हार्ट बीट वध जांदी आ। इह मैं तुहानूं दस्सिया ना कि बई इह सौखे नहीं हुंदे, एवें ललकारे मारी जांदे लीडर करदेयांगे उह करदेयांगे, जदों इस तरह कसूते फसदे आ फिर मुड़के होई जांदे आ, सियालां च वी मुड़का चौंदा इन्हां दे मथियां तों जी। 9058131320 9058131320
ਗਜਨ ਮਾਜਰਾ ਸਾਹਿਬ ਦੇ ਪਾਸਪੋਰਟ ਤੇ 10 ਸਾਡੇ ਕੈਨੇਡਾ ਵਾਲੇ ਵੀ ਨਾ ਖੁੱਲੇ ਦਿਲ ਲਈ ਗੱਫਾ ਦੇ ਦਿੰਦੇ ਆ 10 ਸਾਲ ਦਾ ਜੇ ਪਾਸਪੋਰਟ ਪੂਰਾ ਡੇਟ ਟੂ ਡੇਟ ਆ ਤੇ ਫਿਰ 10 ਸਾਲ ਦੀ ਸਟੈਂਪ ਹੀ ਲਾਉਂਦੇ ਆ ਫੜ ਜਦੋਂ ਮਰਜ਼ੀ ਯਾਦ ਜਦੋਂ ਮਰਜ਼ੀ ਆ 9058131320958131320 ਸੁਪਰੀਮ ਕੋਰਟ 'ਚ ਰਾਜਪਾਲ ਅਤੇ ਸਰਕਾਰ ਦੋਵੇਂ ਹੋ ਗਏ ਜਵਾਬ ਦੇ ਕੀ ਫਿਰ ਜਵਾਬ ਕੀਤੇ ਅਤੇ ਕੀ ਦਿੱਤੇ ਨਹੀਂ ਦੇਖੋ ਜਵਾਬ ਦੇਣਾ ਪਵੇਗਾ ਦੋ ਚੀਜ਼ਾਂ ਨੇ ਇਹਦੇ 'ਚ ਆਮ ਆਦਮੀ ਪਾਰਟੀ ਇੱਥੇ ਪੰਜਾਬ 'ਚ ਪ੍ਰਚਾਰ ਰਹੀ ਆ ਕਿ ਵੇਖੋ ਗਵਰਨਰ ਦੀ ਵਾਟ ਲੱਗੀ ਆ ਵਾਟ ਲੱਗੀ ਵੀ ਆ ਇਹਦੇ 'ਚ ਕੋਈ ਸ਼ੱਕ ਨਹੀਂ ਕਿਉਂਕਿ ਆਬਜ਼ਰਵੇਸ਼ਨ ਹੁੰਦੀਆਂ ਨੇ ਮੁੱਢਲੇ ਤੌਰ 'ਤੇ ਕੋਰਟਾਂ ਦੀਆਂ ਤਾਂ ਉਹਦੇ 'ਚ ਉਹਨਾਂ ਨੇ ਕਿਹਾ ਕਿ ਹਾਂ ਭਾਈ ਤੁਸੀਂ ਕੋਈ ਇਲੈਕਟਡ ਨਹੀਂ ਹੋ ਜਨਤਾ ਦੇ ਚੁਣੇ ਹੋਏ ਨੁਮਾਇੰਦੇ ਨਹੀਂ ਜਨਤਾ ਦਾ ਜਿਹੜਾ ਨੁਮਾਇੰਦਾ ਹੈ ਉਹ ਹੈ ਸਰਕਾਰ ਬਿਲਕੁਲ ਸਹੀ ਤੇ ਤੁਸੀਂ ਉਹਦੇ ਕੰਮ ਕਾਰ ਨੂੰ ਵੇਲੇ ਸਿਰ ਕਰੋ ਇਸ ਮਾਮਲੇ ਦੇ ਵਿੱਚ ਤੇ ਕਹਿ ਲਓ ਕਿ ਝਾੜ ਚੰਬ ਜਿਹੜੀ ਆ ਉਹ ਰਾਜਪਾਲ ਦੀ ਹੋ ਗਈ ਆ ਪਰ ਦੂਸਰੇ ਪਾਸੇ ਇਸ ਮਾਮਲੇ ਤੇ ਜਿਹੜੀ ਸਭ ਤੋਂ ਵੱਡੀ ਟਿੱਪਣੀ ਸੀ ਉਹ ਇਹਨਾਂ ਨੂੰ ਵੀ ਲੈ ਕੇ ਆ ਕਿਉਂਕਿ ਰਾਜਪਾਲ ਦਾ ਤਰਕ ਸੀਗਾ ਕਿ ਦੇਖੋ ਇਹ ਕਾਰਵਾਈ ਨਾ ਕਰਨ ਪਿੱਛੇ ਇਹ ਕੁਛ ਬੇਨਿਯਮਾਂ ਨੇ ਇਜਲਾਸ ਦੀਆਂ ਇਹਨਾਂ ਦਾ ਕਹਿਣਾ ਸੀ ਇਸ ਤਰ੍ਹਾਂ ਦਾ ਕਿਉਂਕਿ ਇਧਰੋਂ ਵੀ ਵਕੀਲ ਬਹੁਤ ਵੱਡੇ ਵੱਡੇ ਪੇਸ਼ ਹੋ ਰਹੇ ਆ ਆਮ ਆਦਮੀ ਪਾਰਟੀ ਨੇ ਕੀਤਾ ਅਭਿਸ਼ੇਕ ਮਨੂ ਸਿੰਘ ਵੀ ਕਾਂਗਰਸੀ ਲੀਡਰ ਆ ਚੰਗੀ ਮੋਟੀ ਫੀਸ ਲੈਂਦਾ ਇੱਕ ਪੇਸ਼ੀ ਦੀ ਹੁਣ ਮੁਖਤਾਰ ਅੰਸਾਰੀ ਵਾਲਾ ਬਿੱਲ ਵੱਡਾ ਰਹਿੰਦਾ ਕਿ ਛੋਟਾ ਰਹਿੰਦਾ ਵਕੀਲ ਵਾਲਾ ਉਹ ਵੇਖਿਆ ਜਾਊਗਾ ਕਿਉਂਕਿ ਉਹ ਬੜਾ ਰੌਲਾ ਪਾਇਆ ਸੀ ਇਹਨਾਂ ਨੇ ਕਿ ਅਸੀਂ ਵਸੂਲਾਂਗੇ ਵਸੂਲਾਂਗੇ ਜੀ ਤੇ ਕਿਹੜੇ ਕਾਂਗਰਸੀ ਤੋਂ ਵਸੂਲਿਆ ਅਜੇ ਤੱਕ ਦੱਸਿਆ ਨਹੀਂ ਇਹਨਾਂ ਨੇ ਤੇ ਇਹਨਾਂ ਨੇ ਉੱਥੇ ਇਹ ਵਕੀਲ ਹਾਇਰ ਕੀਤਾ ਤੇ ਦੂਸਰੇ ਪਾਸੇ ਕੇਂਦਰ ਸਰਕਾਰ ਵੱਲੋਂ ਵੀ ਆਏ ਨੇ ਯਾਨੀ ਰਾਜਪਾਲ ਵੱਲੋਂ ਉਹ ਵੀ ਬਹੁਤ ਤਕੜੇ ਵਕੀਲ ਨੇ ਤਾਂ ਉੱਥੇ ਤੁਸ਼ਾਰ ਮਹਿਤਾ ਜੀ ਆਏ ਆ ਸੋਲਿਸਟਰ ਜਨਰਲ ਨੇ ਇਹਨਾਂ ਨੇ ਇਹ ਗੱਲ ਕਹੀ ਆ ਕਿ ਸਪੀਕਰ ਇਹ ਮਤਲਬ ਕਿ ਰਾਜਪਾਲ ਦਾ ਕਹਿਣਾ ਕਿ ਇਜਲਾਸ ਚੁੱਕੇ ਜਾਣ ਤੋਂ ਬਾਅਦ ਵਿਧਾਨ ਸਭਾ ਸਪੀਕਰ ਇਜਲਾਸ ਨਹੀਂ ਬੁਲਾ ਸਕਦੇ ਪਰ ਇਹ ਕਹਿਣਾ ਸਹੀ ਨਹੀਂ ਕਿਉਂਕਿ ਇਜਲਾਸ ਅਣਮਿੱਥੇ ਸਮੇਂ ਲਈ ਮੁਲਤਵੀ ਕੀਤਾ ਗਿਆ ਸੀਗਾ ਤਾਂ ਜਿਹੜੇ ਇਹ ਸੈਕਟਰੀਏਟ ਮਤਲਬ ਕਿ ਹੈਗੇ ਰਾਜਪਾਲ ਦੇ ਤਾਂ ਉਹਨਾਂ ਦੇ ਜਿਹੜੇ ਵਕੀਲ ਆ ਉਹ ਕਹਿੰਦੇ ਆ ਕਿ ਉਹਨਾਂ ਨੂੰ ਨਿਰਦੇਸ਼ ਮਿਲੇ ਹਨ ਕਿ ਰਾਜਪਾਲ ਨੇ ਬਿੱਲਾਂ ਤੇ ਸਹੀ ਕਾਰਵਾਈ ਕੀਤੀ ਹੈ ਇਸ ਹਾਲਤ ਚ ਪੰਜਾਬ ਸਰਕਾਰ ਦੀ ਇਸ ਪਟੀਸ਼ਨ ਦੀ ਜ਼ਰੂਰਤ ਨਹੀਂ ਰਹਿ ਗਈ ਹੁਣ ਕੋਰਟ ਤੋਂ ਉਹਨਾਂ ਨੇ ਇਜਾਜ਼ਤ ਮੰਗੀ ਕਿ ਸ਼ੁੱਕਰਵਾਰ ਤੱਕ ਬਈ ਇਹ ਮਾਮਲਾ ਜਿਹੜਾ ਉਹ ਤੁਸੀਂ ਕਰ ਦਿਓ ਸਸਪੈਂਡ ਕਰ ਦਿਓ ਪਰ ਇੱਥੇ ਵਿਧਾਨ ਸਭਾ ਦਾ ਇਜਲਾਸ ਬੁਲਾਏ ਜਾਣ ਦੇ ਤਰੀਕੇ ਤੇ ਸੁਪਰੀਮ ਕੋਰਟ ਨੇ ਵੀ ਸਵਾਲ ਚੁੱਕਿਆ ਮਤਲਬ ਉਹਨਾਂ ਨੇ ਵੀ ਜਵਾਬ ਮੰਗਿਆ ਕਿ ਦੇਖੋ ਮਾਰਚ ਚ ਬੁਲਾਇਆ ਗਿਆ ਸੀਗਾ ਜਿਹੜਾ ਬਜਟ ਇਜਲਾਸ ਸੀਗਾ ਅਣਮਿੱਥੇ ਸਮੇਂ ਲਈ ਤੁਸੀਂ ਮੁਲਤਵੀ ਕਰ ਦਿੱਤਾ ਸਪੀਕਰ ਨੇ ਜੂਨ ਚ ਫਿਰ ਸਦਨ ਦੀ ਬੈਠਕ ਬੁਲਾਈ ਇਸ ਹਾਲਤ ਚ ਬਜਟ ਇਜਲਾਸ ਤੇ ਮੌਨਸੂਨ ਇਜਲਾਸ ਇੱਕ ਹੋ ਗਿਆ ਕੀ ਸੰਵਿਧਾਨ ਚ ਇਹ ਪ੍ਰੋਵੀਜ਼ਨ ਹੈ ਇੱਥੇ ਆ ਕੇ ਫਸ ਜਾਣਾ ਤੇ ਤੁਸੀਂ ਬਜਟ ਇਜਲਾਸ ਨੂੰ ਮੌਨਸੂਨ ਤੋਂ ਵੀ ਅੱਗੇ ਲੈ ਗਏ ਕਿਉਂਕਿ ਮੌਨਸੂਨ ਤਾਂ ਓਵਰ ਹੋ ਗਿਆ ਨਾ ਪੰਜਾਬ ਚ ਤਾਂ ਮਤਲਬ ਕਿ ਮੌਨਸੂਨ ਸੀਜ਼ਨ ਦਾ ਜਿਹੜਾ ਤੁਸੀਂ ਉਹ ਸੱਦਣਾ ਸੀਗਾ ਇਜਲਾਸ ਉਹਦੀ ਬਜਾਏ ਤਾਂ ਤੁਸੀਂ ਇਹਨੂੰ ਹੀ ਲੈ ਗਏ ਤੁਸੀਂ 6 ਮਹੀਨਿਆਂ ਚ ਇਜਲਾਸ ਬੁਲਾਉਣਾ ਹੁੰਦਾ ਠੀਕ ਹੈ ਨਾ ਇਹ ਉਹਨਾਂ ਨੇ ਸਵਾਲ ਕੀਤਾ ਪਰ ਇੱਥੇ ਤਾਂ 7ਵਾਂ ਮਹੀਨਾ ਲੱਗ ਗਿਆ ਨਾ ਇਹ ਤਾਂ 7ਵਾਂ ਹੋ ਗਿਆ ਹੁਣ ਇੱਥੇ ਆ ਕੇ ਤੇ ਇਹਨਾਂ ਨੂੰ ਵੀ ਜਵਾਬ ਦੇਣਾ ਪੈਣਾ ਸੋ ਇਸ ਕਰਕੇ ਇਹ ਰੌਚਕ ਦੌਰ ਦੇ ਵਿੱਚ ਪਹੁੰਚ ਗਈ ਆ ਸੁਣਵਾਈ ਜਿੱਥੇ ਹੁਣ ਇੱਕ ਪਾਸੇ ਆਪਾਂ ਕਹਿ ਲਈਏ ਕਿ ਥੋੜਾ ਰਾਜਪਾਲ ਨੂੰ ਵੀ ਚਾਨਣ ਕਰਵਾਇਆ ਗਿਆ ਕਿ ਜਾਗਤੇ ਰਹੋ ਬਈ ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੇ ਸਪੀਕਰ ਤੇ ਵੀ ਟਿੱਪਣੀ ਹੋਈ ਆ ਇਹ ਵੀ ਵੇਖਣਾ ਹੋਏਗਾ ਵਿਧਾਨ ਸਭਾ ਇਨਫੈਕਟ ਵਿਧਾਨ ਸਭਾ ਦੇ ਸਪੀਕਰ ਨੂੰ ਕਹੀਏ ਇਹ ਕੋਈ ਛੋਟੀ ਮੋਟੀ ਪਦਵੀ ਨਹੀਂ ਹੈਗੀ ਵਿਧਾਨ ਸਭਾ ਦੇ ਸਪੀਕਰ ਨੂੰ ਵੀ ਸਵਾਲ ਆ ਕਿ ਤੁਸੀਂ 6 ਮਹੀਨਿਆਂ ਚ ਇਜਲਾਸ ਇੱਕ ਬੁਲਾਉਣਾ ਹੁੰਦਾ ਹਰ ਹਾਲਤ ਦੇ ਵਿੱਚ ਪਰ ਉਹ ਤੁਸੀਂ ਮਾਰਚ ਵਾਲਾ ਕਿੱਥੇ ਲੈ ਗਏ ਆ ਕੇ ਅਕਤੂਬਰ ਚ ਇਹ ਹੁਣ ਜਵਾਬ ਇਹਨਾਂ ਨੂੰ ਦੇਣਾ ਪੈਣਾ ਯਾਨੀ ਦੋਹਾਂ ਹੀ ਧਿਰਾਂ ਨੂੰ ਇੱਕ ਬੈਲੈਂਸ ਅਪਰੋਚ ਦੇ ਨਾਲ ਸੁਪਰੀਮ ਕੋਰਟ ਆ ਜਿਹੜਾ ਚਾਨਣ ਵੀ ਕਰਵਾ ਰਿਹਾ ਤੇ ਨਾਲ ਇਹਨਾਂ ਤੋਂ ਹੁਣ ਜਵਾਬ ਵੀ ਲੈ ਰਿਹਾ 9058131320958131320 ਦੋਸਤੋ ਸਾਡਾ ਨੰਬਰ ਹੈ ਤੇ ਤੁਸੀਂ ਮਿੰਟੂ ਜੀ ਨੂੰ ਕੋਈ ਸਵਾਲ ਕਰਨਾ ਹੈ ਕਰ ਸਕਦੇ ਹੋ ਅੱਛਾ ਕਮੇਟੀ ਪ੍ਰਧਾਨ ਦੀ ਚੋਣ ਵਾਸਤੇ ਤਿਆਰੀਆਂ ਪੂਰੀਆਂ ਮੁਕੰਮਲ ਨੇ ਨਵੰਬਰ ਮਹੀਨਾ ਹੈ ਮੇਰੇ ਖਿਆਲ 'ਚ ਪ੍ਰਧਾਨਗੀ ਦੀ ਚੋਣ ਕੀ ਲੱਗਦਾ ਕਿਹਦਾ ਨੌਗਾ ਪੈ ਸਕਦਾ ਧਾਮੀ ਸਾਹਿਬ ਵੀ ਹੋਣਗੇ ਮੈਨੂੰ ਤੇ ਲੱਗਦਾ ਦੇਖੋ ਅੱਜ ਸੁਖਬੀਰ ਸਿੰਘ ਬਾਦਲ ਆਉਣਗੇ ਇਹ ਵੀ ਇੱਕ ਰਸਮ ਪੂਰਤੀ ਹੁੰਦੀ ਆ ਇਹ ਆਉਣਗੇ
ਮੈਂਬਰਾਂ ਦੇ ਨਾਲ ਗੱਲਬਾਤ ਕਰਨਗੇ, ਉਹ ਕਹਿਣਗੇ ਜੀ ਕਿ ਅਸੀਂ ਸਾਰੇ ਅਧਿਕਾਰ ਪ੍ਰਧਾਨਗੀ ਵਾਲੇ ਸੌਂਪ ਦਿੱਤੇ ਪ੍ਰਧਾਨ ਜੀ। ਬੰਦਾ ਪੁੱਛੇ ਤੇ ਅਧਿਕਾਰ ਹੈ ਹੀ ਉਹਨਾਂ ਦੇ ਕੋਲ, ਉਹਨਾਂ ਨੂੰ ਕਹੋ ਅਸੀਂ ਤਾਂ ਪੱਕੇ ਅਧਿਕਾਰ ਸੌਂਪੇ ਨੇ ਯਾਰ, ਅਧਿਕਾਰ ਦਿੱਤੇ ਹੋਏ ਆ। ਆਪ ਇਹਨਾਂ ਵਾਸਤੇ ਸਪੈਸ਼ਲ ਲੰਗਰ ਆ ਹੀ ਤਿਆਰ ਹੋਣਾ ਨਾ ਉੱਥੇ। ਸੁਖਬੀਰ ਸਿੰਘ ਬਾਦਲ, ਦੇਖੋ ਪਿਛਲੀ ਵਾਰੀ ਚੱਕਰ ਇਹ ਪੈ ਗਿਆ ਸੀਗਾ ਕਿ ਬੀਬੀ ਜਗੀਰ ਕੌਰ ਨੇ ਆ ਕੇ ਤੇ ਸਾਰੀ ਖੇਡ ਇਹਨਾਂ ਦੀ ਇੱਕ ਵਾਰੀ ਖਰਾਬ ਕਰ ਦਿੱਤੀ ਸੀਗੀ, ਪੂਰੀ ਬੜਾ ਜ਼ੋਰ ਲੱਗ ਗਿਆ ਸੀ। ਪਰ ਇਸ ਵਾਰੀ ਹੁਣ ਤੁਹਾਨੂੰ ਪਤਾ ਹੀ ਆ ਕਿ ਕੰਮ ਠੰਡਾ ਮੱਠਾ ਜਿਹਾ ਹੀ ਆ। ਤੇ ਦੂਜੀ ਗੱਲ ਇਹ ਆ ਨਾ ਕਿ ਕਮੇਟੀ ਦੇ ਕੁੱਲ 185 ਮੈਂਬਰਾਂ ਚੋਂ 30 ਦਾ ਤੇ ਅਕਾਲ ਚਲਾਣਾ, 4 ਅਸਤੀਫਾ ਦੇ ਗਏ ਆ, 150 ਬਚਦਾ ਤੇ ਉਹਦੇ ਚ ਬਹੁਮਤ ਹੈਗਾ ਹੀ ਆ ਬਾਦਲਾਂ ਦਾ। ਤੇ ਜਿਹੜੀ ਇਹ ਐਸ ਜੀ ਪੀ ਸੀ ਮੈਂਬਰ ਹੈ, ਮੈਂ ਤੁਹਾਨੂੰ ਦੱਸ ਦੇਵਾਂ ਬਹੁਤੇ ਐਸ ਜੀ ਪੀ ਸੀ ਮੈਂਬਰ ਉਹ ਨੇ ਜਿਹੜੇ ਕਹਿ ਲਓ ਕਿ ਬਾਦਲ ਪਰਿਵਾਰ ਦੇ ਪੂਰੇ ਵਫ਼ਾਦਾਰ। ਜੀ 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 ਜੀ, ਇਹ ਇਹ ਪੁਰਾਣੇ ਪੁਰਾਣੇ ਆਗੂ ਆ। ਤੁਸੀਂ ਇਹ ਦੇਖਦੇ ਹੋਵੋਗੇ ਕਿ ਐਸ ਜੀ ਪੀ ਸੀ ਦੇ ਵਿੱਚ ਜਿਹੜੇ ਮੈਂਬਰ ਹੁੰਦੇ ਆ ਉਹ ਪੁਰਾਣੇ ਅਕਾਲੀ ਤੁਰੇ ਆਉਂਦੇ ਨੇ। ਸੋ ਇਸ ਕਰਕੇ ਇਧਰੋਂ ਕੋਈ ਖਤਰਾ ਨਹੀਂ ਹੈ, ਕਿਉਂਕਿ ਪਿਛਲੀ ਵਾਰੀ ਧਾਮੀ ਸਾਹਿਬ ਨੂੰ 104 ਤੇ ਬੀਬੀ ਜਗੀਰ ਕੌਰ ਨੂੰ ਸਿਰਫ 42 ਕੁ ਵੋਟਾਂ ਪਈਆਂ ਸਨ ਮੇਰੇ ਖਿਆਲ ਦੇ ਨਾਲ। ਉਮੀਦ ਤੋਂ ਵੈਸੇ ਵੱਧ ਸੀ ਇਹ ਵੀ, ਜਿੰਨਾ ਕੁ ਉਹਨਾਂ ਨੂੰ ਮਿਲਿਆ ਹਿੱਸਾ ਵੋਟਾਂ ਦਾ, ਉਮੀਦ ਤੋਂ ਵੱਧ ਸੀ। ਪਰ ਐਤਕੀ ਮੈਨੂੰ ਨਹੀਂ ਲੱਗਦਾ ਕਿ ਕੋਈ ਫੇਰ ਦਿੱਕਤ ਆਏਗੀ। ਪਰ ਗੱਲ ਇਹ ਹੈ ਕਿ ਉਹ ਜਿਹੜੀ ਮਤਲਬ ਅੱਗੇ ਚੱਲਦੀ ਹੈ ਰਵਾਇਤ, ਉਸੇ ਰਵਾਇਤ ਤੇ ਹੀ ਚੋਣ ਹੋਣੀ ਆ। ਤੇ ਤਕਰੀਬਨ ਤਕਰੀਬਨ ਲੱਗਦਾ ਇਹੋ ਆ ਕਿ ਧਾਮੀ ਸਾਹਿਬ ਹੀ ਹੈਟ੍ਰਿਕ ਮਾਰਨਗੇ, ਹੈਟ੍ਰਿਕ ਮਾਰ ਜਾਣਗੇ। ਬਿਲਕੁਲ, ਕਿਉਂਕਿ ਅੱਗੇ ਵੀ ਚਲੋ ਇਹ ਆ ਕਿ ਪੰਥ ਵਫ਼ਾਦਾਰ ਹੋਣ ਚਾਹੇ ਨਾ ਹੋਣ, ਦਲ ਵਫ਼ਾਦਾਰ ਤਾਂ ਹੈ ਨਾ। ਆਓ ਜੀ ਅਗਲੀ ਕਾਲ ਲੈ ਲੈਣੇ ਆ। ਹੈਲੋ, ਹਾਂਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇਹ ਨਾ ਜਿਸ ਤਰ੍ਹਾਂ ਰਾਜਪਾਲ ਆ ਪੰਜਾਬ ਦਾ, ਇੱਕ ਇਹ ਵੀ ਕਿੰਤੂ ਪਰੰਤੂ ਕਰੀ ਜਾਂਦਾ ਆਮ ਆਦਮੀ ਪਾਰਟੀ, ਉਦੋਂ ਈਡੀ ਇਹਨਾਂ ਦੋਵਾਂ ਸਰਕਾਰਾਂ ਦਿੱਲੀ ਦੇ ਤੇ ਪੰਜਾਬ ਦੇ, ਮਗਰ ਆਪਾਂ ਨੂੰ ਇਸ ਤਰ੍ਹਾਂ ਨੀ ਲੱਗਦਾ ਜਿੱਦਾਂ ਇਹ ਜਾਣ ਬੁੱਝ ਕੇ ਮਤਲਬ ਇਹ ਸਭ ਕੁਛ ਕਰਦੇ ਆ? ਦੱਸਿਓ ਇਹਦੇ ਬਾਰੇ ਮਿੰਟੂ ਜੀ। ਨਹੀਂ ਭਾਜੀ ਦੇਖੋ, ਪਤਾ ਨੀ ਹੁਣ ਹਰੇਕ ਬੰਦੇ ਦਾ ਆਪੋ ਆਪਣਾ ਨਜ਼ਰੀਆ ਹੁੰਦਾ। ਕੋਈ ਬੰਦਾ ਇਹਨਾਂ ਨੂੰ ਆਰਐਸਐਸ ਦੀ ਟੀਮ ਕਹਿੰਦਾ, ਕੋਈ ਕੁਛ ਕਹਿੰਦਾ। ਬਟ ਗੱਲ ਇਹ ਆ ਕਿ ਪੋਲਿਟਿਕਸ ਦੇ ਵਿੱਚ ਇੱਕ ਦੂਜੇ ਤੋਂ ਖਤਰਾ ਬਣਿਆ ਰਹਿੰਦਾ ਹੈ। ਮੈਨੂੰ ਲੱਗਦਾ ਕਿ ਅਰਵਿੰਦ ਕੇਜਰੀਵਾਲ ਤੋਂ ਖਤਰਾ ਤੇ ਇਹਨਾਂ ਨੂੰ ਹੈਗਾ ਹੈ, ਖਤਰਾ ਹੈਗਾ ਵੀ ਇਹ ਕੌਮੀ ਪੋਲਿਟਿਕਸ ਦੇ ਵਿੱਚ ਕਿਤੇ ਵੱਡਾ ਚਿਹਰਾ ਨਾ ਬਣ ਜਾਵੇ। ਠੀਕ ਹੈ ਨਾ ਜੀ। ਸੋ ਇਸ ਕਰਕੇ ਇਹ ਆ ਕਿ ਹੁਣ ਇਹ ਦੇਖਣਾ ਹੋਏਗਾ ਵੀ ਜਦੋਂ ਇਹ ਏਜੰਸੀਆਂ ਮਗਰ ਲੱਗੀਆਂ ਨੇ, ਕੀ ਇਹਦਾ ਨੁਕਸਾਨ ਹੁੰਦਾ ਕੇਜਰੀਵਾਲ ਨੂੰ ਕਿ ਫਾਇਦਾ ਹੁੰਦਾ ਕੌਮੀ ਪੋਲਿਟਿਕਸ ਚ? ਕਿਉਂਕਿ ਕਈ ਵਾਰ ਇਹਨਾਂ ਚੀਜ਼ਾਂ ਦਾ ਫਾਇਦਾ ਹੋ ਜਾਂਦਾ। ਬਾਕੀ ਜਿਹੜੀ ਗੱਲ ਹੈ ਨਾ, ਦੇਖੋ ਸਾਰਾ ਕੁਛ ਗਲਤ ਵੀ ਨਹੀਂ ਹੁੰਦਾ। ਜਿਹੜਾ ਗੱਜਣ ਮਾਜਰਾ ਵਾਲਾ ਮਾਮਲਾ ਮੈਂ ਤੁਹਾਨੂੰ ਦੱਸਣ ਡਿਆ, 14 ਤੋਂ 16 ਦਾ, ਉਦੋਂ ਕਿਹੜੀ ਸਰਕਾਰ ਸੀਗੀ? ਉਦੋਂ ਤਾਂ ਗੱਜਣ ਮਾਜਰਾ ਦਾ ਨਾਂ ਤੇ ਹੈ ਨਹੀਂ ਸੀਗਾ ਪੋਲਿਟਿਕਸ ਚ। ਗੱਲ ਆ ਕਿ ਕੁਛ ਗਲਤ ਚੀਜ਼ਾਂ ਵੀ ਆਈਆਂ ਲੇਕਰ ਪਾਲਿਸੀ ਦੇ ਵਿੱਚ, ਸਾਰਾ ਕੁਛ ਠੀਕ ਨਹੀਂ ਹੈ। ਮੈਂ ਨਹੀਂ ਕਹਿੰਦਾ ਕਿ ਸਾਰਾ ਕੁਛ ਗਲਤ ਆ, ਸਾਰਾ ਕੁਛ ਠੀਕ ਨਹੀਂ ਹੈ ਉਹਦੇ ਚ ਵੀ। ਪੰਜਾਬ ਚ ਵੀ ਅਸੀਂ ਦੇਖਦੇ ਪਏ ਹਾਂ, ਨਵਜੋਤ ਸਿੰਘ ਸਿੱਧੂ ਨੇ ਸਵਾਲ ਚੁੱਕੇ, ਇੱਕ ਵੀ ਜਵਾਬ ਨਹੀਂ ਹੈਗਾ ਇਹਨਾਂ ਦੇ ਕੋਲ। ਤੇ ਕੱਲ ਨੂੰ ਮੰਨ ਲਓ ਉਸ ਲੇਕਰ ਪਾਲਿਸੀ ਦੇ ਵਿੱਚ ਜਿਹੜੀ ਪੰਜਾਬ ਚ ਹੂ ਬਹੂ ਇਹਨਾਂ ਨੇ ਕਾਪੀ ਪੇਸਟ ਕੀਤੀ ਆ, ਜੇ ਕੱਲ ਨੂੰ ਗ੍ਰਿਫਤਾਰੀ ਹੋ ਜਾਂਦੀ ਆ, ਅਸੀਂ ਦੇਖਾਂਗੇ ਤਾਂ ਉਸੇ ਨਜ਼ਰੀਏ ਨਾਲ ਨਾ ਕਿ ਯਾਰ ਇਹਨਾਂ ਦੇ ਨਾਲ ਇਹ ਤੇ ਵਿਕਟਮ ਨੇ। ਪਰੰਤੂ ਗੱਲ ਇਹ ਆ ਕਿ ਮੌਕਾ ਤੇ ਕਿਤੇ ਨਾ ਕਿਤੇ ਵੀ ਬਣਾ ਕੇ ਦੇ ਰਿਹਾ। ਹੁਣ ਇੱਕ ਕੁਲਵੰਤ ਸਿੰਘ ਮੋਹਾਲੀ ਵਾਲਾ ਸਭ ਤੋਂ ਅਮੀਰ ਵਿਅਕਤੀ ਆ, ਪਰ ਉਸ ਤੋਂ ਪਹਿਲਾਂ ਬਿਜ਼ਨਸਮੈਨ ਹੈ ਨਾ, ਤੇ ਉਹ ਆਪ ਮੰਨਿਆ ਕਿ ਕਿੰਨੀ ਲੈਂਡ ਯੂਜ਼ਿੰਗ ਆ, ਸਰਕਾਰੀ ਲੈਂਡ ਯੂਜ਼ਿੰਗ ਆ, ਜਿਹਦਾ ਮਤਲਬ ਕਿ ਕਰੋੜਾਂ ਰੁਪਈਆ, 400-500 ਕਰੋੜ ਰੁਪਈਆ ਰੀਅਲ ਅਸਟੇਟ ਦੇ ਕਾਰੋਬਾਰੀਆਂ ਵੱਲ, ਉਹਦੇ ਵੱਲ ਵੀ ਬਕਾਇਆ ਖਲੋਤਾ। ਸੋ ਇਸ ਕਰਕੇ ਠੀਕ ਆ, ਇਹ ਬਦਲਾਖੋਰੀ ਤੇ ਚੱਲਦੀ ਆ, ਤੇ ਹੋ ਸਕਦਾ ਅਰਵਿੰਦ ਕੇਜਰੀਵਾਲ ਬਾਰੇ ਉਹਨਾਂ ਨੂੰ ਥੋੜਾ ਹੋਵੇ ਕਿ ਯਾਰ ਇਹ ਵੀ ਇੱਕ ਤਰ੍ਹਾਂ ਨਾਲ ਸੌਫਟ ਹਿੰਦੂ ਤਵੀ ਦੀ ਰਾਜਨੀਤੀ ਚ ਆ ਗਿਆ, ਕੱਲ ਨੂੰ ਸਾਨੂੰ ਇੱਕ ਤੇ ਰਿਪਲੇਸ ਨਾ ਕਰ ਜਾਵੇ, ਕਿਉਂਕਿ ਇਹਦੇ ਕੋਲ ਤੇ ਨਾਲ ਵਿਕਾਸ ਵਾਲੀਆਂ ਗੱਲਾਂ ਵੀ ਹੈਗੀਆਂ, ਤੇ ਦੋਵਾਂ ਪਾਸਿਆਂ ਤੋਂ ਮਾਰ ਨਾ ਪੈ ਜਾਵੇ। ਹੋ ਸਕਦਾ ਕਿ ਬਈ ਇਹ ਡਿਫੇਮ ਵਾਲੀ ਗੇਮ ਵੀ ਹੋਵੇ, ਪਰ ਸਾਰਾ ਕੁਛ ਇੱਦਾਂ ਨਹੀਂ ਹੁੰਦਾ ਜ਼ੋਰ ਕਿ ਇੱਕ ਪਾਸਾ। ਮੈਂ ਹਮੇਸ਼ਾ ਕੁਛ ਲੋਕ ਮੇਰੇ ਕੰਮ ਤੇ ਨਾ ਸਵਾਲ ਕਰਦੇ ਆ ਕਿ ਯਾਰ ਤੂੰ ਨਾ ਗੋਲ ਮੋਲ ਜੀ ਗੱਲ, ਮੈਂ ਕਹਿੰਦਾ ਗੱਲ ਹੋਣੀ ਇੱਦਾਂ ਦੀ ਚਾਹੀਦੀ ਹੈ। ਇੱਕ ਪਾਸੜ ਹੁਣ ਮੈਂ ਇੱਥੇ ਅਰਵਿੰਦ ਕੇਜਰੀਵਾਲ ਨੂੰ ਵਰੀ ਕਰ ਦੇਵਾਂ, ਤੇ ਮੇਰੇ ਖਿਆਲ ਦੇ ਨਾਲ ਇਹ ਆਪਣੇ ਕੰਮ ਨਾਲ ਨਿਆਂ ਨਹੀਂ ਹੈ, ਸਿਰਫ ਆਡੀਅੰਸ ਨੂੰ ਖੁਸ਼ ਕਰਨ ਵਾਲਾ। ਬਿਲਕੁਲ ਬਿਲਕੁਲ, ਗੱਲ ਇਹ ਆ ਕਿ ਦੋਵੇਂ ਚੀਜ਼ਾਂ ਨੇ। ਮੈਂ ਤੁਹਾਨੂੰ ਮਿਸਾਲ ਦੇ ਕੇ ਕਿਹਾ ਕਿ ਗੱਜਣ ਮਾਜਰਾ ਵਾਲਾ ਮਾਮਲਾ ਪਹਿਲਾਂ ਤਾਂ ਫਿਰ ਤੁਸੀਂ ਇਹਨੂੰ
ਅੱਡ ਕਰਕੇ ਰੱਖੋਗੇ। ਕੁਲਵੰਤ ਸਿੰਘ ਮੋਹਾਲੀ ਵਾਲੇ ਪਹਿਲਾਂ ਕਾਰੋਬਾਰੀ ਆ, ਫਿਰ ਉਹ ਸਿਆਸਤਦਾਨ ਬਣਿਆ, ਤੁਸੀਂ ਉਹਨੂੰ ਕਿੱਦਾਂ ਕਰ ਸਕਦੇ ਹੋ, ਕਿਉਂਕਿ ਕਾਰੋਬਾਰੀਆਂ ਦਾ ਬਹੁਤ ਕੁਛ ਹੁੰਦਾ। ਤੇ ਤੀਸਰੇ ਪਾਸੇ ਲਿਕਰ ਪਾਲਿਸੀ ਦੇ ਵਿੱਚ ਏਡਾ ਤਗੜਾ ਖਲਾਰਾ ਪਿਆ, ਸਟਿੰਗ ਤੱਕ ਸਾਹਮਣੇ ਆਇਆ, ਸਾਰਾ ਕੁਛ ਆਇਆ ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਦੋਸ਼ੀ ਆ, ਪਰ ਉਹਦੇ ਵਿੱਚ ਸਾਰਾ ਕੁਛ ਠੀਕ ਹੈ, ਉਹਦੀ ਗਰੰਟੀ ਵੀ ਹੈ। ਇਸ ਕਰਕੇ ਕੁਛ ਮੌਕੇ ਬਣਾ ਦਿੱਤੇ ਜਾਂਦੇ ਆ, ਕੁਛ ਮੌਕੇ ਫਿਰ ਤੁਹਾਨੂੰ ਪਤਾ ਨਾ, ਫਿਰ ਮੌਕੇ ਤੇ ਚੌਕੇ ਵੀ ਵੱਜਦੇ ਆ। ਬਿਲਕੁਲ ਸਹੀ ਕਿਹਾ, ਮੌਕੇ ਤੇ ਚੌਕੇ ਵੀ ਵੱਜਦੇ ਆ। 9058131320 905 813 1320। ਟ੍ਰੈਫਿਕ ਸਮੱਸਿਆ ਸਾਰੇ ਜਗ੍ਹਾ 'ਤੇ ਹੀ ਹੈ, ਹਰ ਥਾਂ ਦੇ ਉੱਤੇ ਟ੍ਰੈਫਿਕ ਨੇ ਮਤਲਬ ਕਾਫੀ, ਕਿਸੇ ਵੇਲੇ ਤਾਂ ਅੱਜ ਕੱਲ੍ਹ ਕਿ ਜਦੋਂ 5 ਮਿੰਟ ਦਾ ਸਫ਼ਰ ਆ ਉਹਦੇ 50-50 ਮਿੰਟ ਵੀ ਲੱਗ ਜਾਂਦੇ ਆ, ਪਰ ਕਿਸੇ ਵੇਲੇ 5 ਮਿੰਟਾਂ 'ਚ ਵੀ ਹੋ ਜਾਂਦਾ, ਡਿਪੈਂਡ ਔਨ ਡੇ ਐਂਡ ਟਾਈਮ। ਦਿੱਲੀ ਪਿੱਛੇ ਜੇ ਤੁਹਾਨੂੰ ਯਾਦ ਹੋਣਾ ਕਿ ਔਡ ਈਵਨ ਦਾ ਕੰਮ ਚੱਲਿਆ ਸੀਗਾ, ਇੱਕ ਵਾਰੀ ਫਿਰ ਤੋਂ ਜਾਰੀ ਹੋਇਆ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਹਾਂਜੀ, ਦੇਖੋ ਦਿੱਲੀ ਦੇ ਵਿੱਚ ਤਾਂ ਮਤਲਬ ਕਿ ਜਿੱਦਾਂ ਦੇਖੀਏ ਬਈ ਬਹੁਤ ਬੁਰੀ ਹਾਲਤ ਹੈ, ਏਅਰ ਕੁਆਲਿਟੀ ਇੰਡੈਕਸ। ਦੇਖੋ ਗੱਲ ਇਹ ਆ ਕਿ ਐਵੇਂ ਅਸੀਂ ਤੇ ਇੱਥੇ ਯਾਬਾਂ ਦਾ ਭੇੜ ਕਰੀ ਜਾਂਦੇ ਹਾਂ, ਸਾਡੇ ਬੰਦੇ ਉਹ ਥਰਮਲ ਦੀਆਂ ਪਾ ਦਿੰਦੇ ਫੋਟੋਆਂ ਕਿ ਲਓ ਜੀ ਆਹ ਹੋ ਰਿਹਾ, ਕਾਰਖਾਨਿਆਂ ਦੀਆਂ ਪਾ ਦਿੰਦੇ। ਇਹ ਮਤਲਬ ਕਿ ਲਹੂ ਨਾਲ ਲਹੂ ਦੇ ਦਾਗ ਧੋਣ ਵਾਲੇ ਯਤਨ ਹੁੰਦੇ ਆ। ਮੈਂ ਨੀ ਇਹਨਾਂ ਚੀਜ਼ਾਂ ਨੂੰ ਮੰਨਦਾ, ਮਾਫ਼ ਕਰਨਾ, ਕਿਸਾਨ ਦਾ ਮੁੰਡਾ ਜੰਮਿਆ ਪਲਿਆ ਵੱਟਾਂ ਤੇ ਆ, ਅੱਜ ਵੀ ਉੱਥੇ ਰੁਲਦਾ ਫਿਰਦਾ, ਪਰ ਗੱਲ ਇਹ ਆ ਕਿ ਜਿੱਥੇ ਅਸੀਂ ਗਲਤ ਹੈ ਗਲਤ ਆ, ਸਿੱਧਾ ਸਾਫ਼ ਆ ਕਿ ਏਅਰ ਕੁਆਲਿਟੀ ਇੰਡੈਕਸ ਮੈਨੂੰ ਲੱਗਦਾ ਅਸੀਂ ਸਭ ਤੋਂ ਵਧੀਆ ਏਅਰ ਕੁਆਲਿਟੀ ਇੰਡੈਕਸ ਚ ਰਹਿੰਦੇ, ਜਿਹੜਾ ਮੇਰਾ ਪਿੰਡ ਹੈ। ਅਸੀਂ ਮਤਲਬ ਕਿ ਸ਼ੁੱਧ ਹਵਾ ਚ ਰਹਿੰਦੇ ਹਾਂ, ਸਾਡਾ ਏਅਰ ਕੁਆਲਿਟੀ ਇੰਡੈਕਸ ਆਮ ਦਿਨਾਂ ਚ ਮਤਲਬ ਕਿ 75 ਤੋਂ 125-150 ਦੇ ਵਿਚਾਲੇ ਰਹਿੰਦਾ, ਪਰ ਇਹਨਾਂ ਦਿਨਾਂ ਚ ਏਅਰ ਕੁਆਲਿਟੀ ਇੰਡੈਕਸ, ਚਲੋ ਆਪਾਂ ਲਾਈਵ ਦੇਖ ਵੀ ਲਵਾਂਗੇ, ਮੈਂ ਦੱਸ ਵੀ ਦਊਂਗਾ ਕਿ ਕਿੰਨਾ ਹੈਨਾ। ਸੋ ਗੱਲ ਇਹ ਆ ਕਿ ਪਰ ਇਹ ਚੀਜ਼ਾਂ ਦਾ ਹੱਲ ਜਿਹੜਾ ਹੈ ਨਾ, ਉਹ ਹੱਲ ਇੱਦਾਂ ਹੋਣਾ ਵੀ ਨਹੀਂ ਹੈ। ਹੁਣ ਜਿਵੇਂ ਦਿੱਲੀ ਦੇ ਵਿੱਚ ਆ, ਦਿੱਲੀ ਦੇ ਵਿੱਚ ਇਸ ਵੇਲੇ ਜੇ ਤੁਸੀਂ ਦੇਖੋਗੇ ਤਾਂ ਬਈ 400 ਤੋਂ ਵੱਧ ਏਅਰ ਕੁਆਲਿਟੀ ਇੰਡੈਕਸ ਹੈ, 400 ਤੋਂ ਵੱਧ। ਤੁਸੀਂ ਸੋਚ ਕੇ ਦੇਖੋ ਕਿ ਯਾਰ ਉੱਥੇ ਬੱਚੇ ਬਜ਼ੁਰਗ ਕਿਸ ਹਾਲਤ ਚ ਰਹਿ ਰਹੇ ਹੋਣਗੇ। ਉਹਦੇ ਕਾਰਨ ਕੁਛ ਵੀ ਹੋਣ ਕੋਈ ਦਿੱਕਤ ਨਹੀਂ ਹੈ, ਉਹ ਤਾਂ ਚਲੋ ਇਹ ਨਹੀਂ ਹੁੰਦਾ ਜ਼ਰੂਰੀ ਕਿ ਇਕੱਲੀ ਪਰਾਲੀ ਨਾਲ ਹੀ ਆ, ਉੱਥੇ ਏਅਰ ਕੁਆਲਿਟੀ ਇੰਡੈਕਸ ਹਮੇਸ਼ਾ ਹੀ ਖਰਾਬ ਰਹਿੰਦਾ ਤਾਂ ਹੀ ਗੁਣਵੱਤਾ ਦੇ ਪੱਖੋਂ। ਪਰ ਮਸਲਾ ਜਿਹੜਾ ਹੈ ਨਾ ਉਹ ਇਹੀ ਆ ਕਿ ਇਹਨਾਂ ਚੀਜ਼ਾਂ ਨੂੰ ਘੱਟ ਕੀਤਾ ਜਾਣਾ ਚਾਹੀਦਾ, ਕਿਉਂਕਿ ਅਸੀਂ ਤੇ ਆਪਣਾ ਜੋਨ ਦਾ ਅਧਿਕਾਰ ਹੀ ਖੋਈ ਜਾਂਦੇ ਹਾਂ, ਦਵਾਈ ਜਾਂਦੇ ਹਾਂ, ਇਹ ਲੜੀ ਜਾਂਦੇ ਆ। ਤਾਂ ਇਹਦਾ ਇਹ ਆ ਕਿ ਜਿਹੜਾ ਜਿਹੜਾ ਮੈਂ ਅੱਗੇ ਵੀ ਕੱਲ ਵੀ ਮੈਨੂੰ ਕਿਸੇ ਨੇ ਸਵਾਲ ਕੀਤਾ ਸੀਗਾ, ਮੈਂ ਇੱਕੋ ਗੱਲ ਕਹੀ ਸੀਗੀ ਕਿ ਬਈ ਐਵੇਂ ਲੜਨ ਦਾ ਕੋਈ ਫਾਇਦਾ ਨਹੀਂ, ਕਿਸਾਨ ਦੀਆਂ ਆਪਣੀਆਂ ਮਜਬੂਰੀਆਂ ਦੁਸ਼ਵਾਰੀਆਂ ਨੇ, ਲੋਕਾਂ ਦਾ ਆਪਣਾ ਜਿਹੜਾ ਹੈ ਉਹ ਜਿਉਣ ਦਾ ਹੱਕ ਆ। ਸੋ ਇਸ ਕਰਕੇ ਮੈਨੂੰ ਤੇ ਹੁਣ ਇਉਂ ਲੱਗਦਾ ਕਿ ਜਿਹੜਾ ਇਹ ਵਾਤਾਵਰਨ ਖਰਾਬ ਹੋਇਆ, ਪਲੀਤ ਹੋਇਆ, ਸਭ ਤੋਂ ਪਹਿਲਾਂ ਤੇ ਜਿਹੜੇ ਜਿਹੜੇ ਹੈਗੇ ਆ, ਚਾਹੇ ਉਹ ਪਾਵਰ ਸੈਕਟਰ ਆ, ਚਾਹੇ ਗੱਡੀਆਂ, ਇਹ ਸਾਰੇ ਹੀ ਸੁਧਾਰ ਹੋਣੇ ਜ਼ਰੂਰੀ ਆ। ਪਰ ਜਿਹੜਾ ਪਰਾਲੀ ਦਾ, ਪਰਾਲੀ ਦਾ ਇੱਕੋ ਇੱਕ ਹੱਲ ਹੈਗਾ ਜੀ, ਆਹ ਦੇਖੋ ਏਅਰ ਕੁਆਲਿਟੀ ਇੰਡੈਕਸ ਸਾਡਾ 169 ਆ ਇਸ ਵੇਲੇ, ਮੈਂ ਤੁਹਾਨੂੰ ਦੱਸਾਂ ਹਾਲੇ ਵੀ 169 ਹੈ, ਦੇਖ ਲਓ ਕਿੰਨਾ ਬੈਸਟ ਹੈ, 159 ਹੋਊਗਾ, ਜਿੱਥੇ 400-450 ਹੋਊਗਾ। ਈਵਨ ਤੋਂ ਪਿਛਲੇ ਹਫ਼ਤੇ ਦੀ ਖ਼ਬਰ ਸੀ ਕਿ ਲਾਹੌਰ ਵਾਲੇ ਪਾਕਿਸਤਾਨ ਵਾਲੇ ਵੀ ਕਹਿੰਦੇ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਜਿਹੜਾ ਪਰਾਲੀ ਵਾਲਾ ਮਸਲਾ, ਪੰਜਾਬ ਤੋਂ ਸਾਡੇ ਵਾਲੇ ਪਾਸੇ ਨੂੰ ਹਵਾ ਆਉਂਦੀ ਹੈ ਜੀ, ਇਹ ਅੱਗ ਲਾਉਂਦੇ ਆ ਜੀ, ਉਹ ਵੀ ਮਸਲਾ ਚੁੱਕੀ ਫਿਰਦੇ ਸੀਗੇ। ਤੇ ਟ੍ਰੈਫਿਕ ਵੀ ਤਾਂ ਜਿਹੜਾ ਵਾ ਉਹ ਏਅਰ ਪ੍ਰਦੂਸ਼ਣ ਫੈਲਾਉਂਦਾ ਹੀ ਆ, ਟ੍ਰੈਫਿਕ ਕਿੰਨਾ ਹੈ, ਟ੍ਰੈਫਿਕ ਦੇ ਉੱਤੇ ਵੀ ਤਾਂ ਵੇਖੋ ਨਾ, ਗੱਡੀਆਂ ਜਿਹੜੀਆਂ ਨੇ ਉੱਥੇ ਕਿੰਨੀ ਗੱਡੀ ਚੱਲਦੀ ਹੈ। ਦੇਖੋ ਗੱਲ ਇਹ ਆ ਕਿ ਇਹੀ ਫਿਰ ਆਹੀ ਮੈਂ ਕਹਿ ਰਿਹਾ ਕਿ ਸਾਡੀ ਬਹਿਸ ਇੱਥੇ ਆ ਕੇ ਨਿਬੜ ਜਾਂਦੀ ਆ ਕਿ ਉਹਨਾਂ ਕਹਿਣਾ ਜੀ ਤੁਸੀਂ ਆਹ ਕਰਦੇ, ਉਹਨਾਂ ਕਹਿਣਾ ਜੀ ਤੁਸੀਂ ਆਹ ਕਰਦੇ। ਮਸਲਾ ਕੀ ਆ ਕਿ ਇਹਨਾਂ ਦਿਨਾਂ ਚ ਨਾ ਆ ਜਿਹੜਾ ਵਾਯੂਮੰਡਲ ਹੋ ਜਾਂਦਾ ਪਾਰਾ, ਜਿਹੜਾ ਇਸ ਤਰ੍ਹਾਂ ਬਹੁਤ ਜ਼ਿਆਦਾ ਧੂੰਆਂ ਇੱਕੇ ਵਾਰੀ ਉੱਠਦਾ ਨਾ, ਧੂੰਆਂ ਦਾ ਗਵਾਰ ਬਣ ਜਾਂਦਾ, ਸਾਡੇ ਇੱਥੇ ਦਿਨ ਨਹੀਂ ਚੜ੍ਹਦਾ, ਠੀਕ ਹੈ ਨਾ ਜੀ। ਪੰਜਾਬ ਦੇ ਵਿੱਚ ਅੱਖਾਂ ਮੱਚਦੀਆਂ ਨੇ, ਬਹੁਤ ਬੁਰਾ ਹਾਲ ਆ ਪੰਜਾਬ ਚ, ਦਿੱਲੀ ਦੀ ਤਾਂ ਗੱਲ ਹੀ ਛੱਡੋ। ਆ 169 ਆ, ਮੈਂ ਕੱਲ ਖੇਡ ਕੇ ਆਇਆ, ਰਾਤੀ ਖੇਡ ਕੇ ਆਇਆ ਤੇ ਅੱਖਾਂ ਮੱਚਦੀਆਂ ਸਨ। ਮੈਂ ਆ ਕੇ ਘਰੇ ਕਿਹਾ, ਮੈਂ ਕਿਹਾ ਯਾਰ ਅੱਖਾਂ ਤੇ ਦਾਰੂ ਦੂਰੂ ਪਾਈਏ, ਤੇ ਉਹ ਘਰਦੀ ਕਹਿੰਦੀ ਕਿ ਮੇਰੀਆਂ ਵੀ ਅੱਖਾਂ ਮੱਚਣ ਡੀਆਂ। ਤੇ ਗੱਲ ਇਹ ਆ ਕਿ ਉਹ ਮਤਲਬ ਕਿ 169 ਤੇ ਸਾਨੂੰ ਇੰਨਾ ਨੁਕਸਾਨ ਪਹੁੰਚਾਉਂਦਾ, ਉਹ ਵੀ ਤਾਂ ਲੋਕ ਨੇ। ਇਹਦਾ ਹੱਲ ਇਹੋ ਹੈ ਸਰਦਾਰ ਜੀ ਕਿ ਜਿਹੜਾ ਤੁਹਾਡਾ ਝੋਨੇ ਵਾਲਾ ਰਕਬਾ ਉਹਨੂੰ ਕੱਟ ਕਰੋ,
ਹੋਰ ਕੋਈ ਹੱਲ ਨਹੀਂ ਹੈਗਾ, ਉਹਨੂੰ ਘੱਟ ਕਰੋਗੇ ਪਾਣੀ ਵੀ ਬਚੇਗਾ, ਮੌਸਮ ਵੀ ਬਚੇਗਾ, ਵਾਤਾਵਰਨ ਵੀ ਬਚੇਗਾ। ਉਧਰਲੇ ਪਾਸੇ ਆਉਣ ਦਾ ਹੁਣ ਉਹ ਜਿਹੜੇ ਦਿੱਲੀ ਵਾਲੇ, ਪਹਿਲਾਂ ਉਹੀ ਦਿੱਲੀ ਵਾਲੇ ਕਹਿੰਦੇ ਸੀ ਪੰਜਾਬ ਮਰਦਾ, ਐਤਕੀ ਕਹਿੰਦੇ ਕਿ ਨਹੀਂ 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 ਜੀ, ਪੰਜਾਬ ਵਾਲੇ ਤਾਂ ਵਿਚਾਰੇ ਦੂਰ ਹੀ ਬਹੁਤ ਬੈਠੇ ਨੇ, ਐਤਕੀ ਹਰਿਆਣੇ ਦਾ ਨਾਮ ਲਾਇਆ ਤਾ। ਪਰ ਮਸਲਾ ਹੈ ਕਿ ਇਸ ਸਾਰੇ ਖਿੱਤੇ ਚ, ਚਾਹੇ ਪੰਜਾਬ ਹੈ ਹਰਿਆਣਾ ਜਿੱਥੇ ਜ਼ਿਆਦਾ ਝੋਨਾ ਹੁੰਦਾ, ਇਹ ਸਾਰੇ ਪਾਸੇ ਹਮਲਾ ਮਾਰਨ ਦੀ, ਬਿਲਕੁਲ ਦੋਨਾਂ ਸਟੇਟਾਂ ਨੂੰ ਪਾਣੀ ਬਹੁਤ ਜ਼ਰੂਰੀ ਆ। ਇਹ ਝੋਨਾ ਜਿਹੜਾ ਝੋਨੇ ਦਾ ਜਦੋਂ ਤੱਕ ਰਕਬਾ ਨਹੀਂ ਘਟੂਗਾ ਉਦੋਂ ਤੱਕ ਪਰਾਲੀ ਦਾ ਮਸਲਾ ਹੱਲ ਨਹੀਂ ਹੋ ਸਕਦਾ, ਚਾਹੇ ਤੁਸੀਂ ਜ਼ੋਰ ਲਾ ਲਓ ਜਿੰਨਾ ਮਰਜ਼ੀ ਜ਼ੋਰ ਲਾ ਲਓ। 9058131320 945 820 947 1320 6473 1320 ਅਮਰੀਕਨ ਨੰਬਰ ਹੈ 641-741-1919। ਪੰਜਾਬ 'ਚ 5 ਨੌਜਵਾਨ ਇੱਕੋ ਹਾਦਸੇ 'ਚ ਹਲਾਕ ਹੋਣ ਦੀ ਖਬਰ ਹੈ, ਕਾਫੀ ਸੈਡ ਹੈ, ਬਹੁਤ ਦਰਦਨਾਕ ਖਬਰ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਕਿੱਥੇ ਵਾਪਰਿਆ ਘਟਨਾ? ਦੇਖੋ ਇਹ ਕੋਟੀ ਸੇਖਾ ਧਰਮ ਕੋਟ ਇਸ ਏਰੀਏ ਦੇ ਵਿੱਚ ਆ। ਇਹ ਕੋਈ ਕਾਰ ਸੀਗੀ ਜਿਹਦੇ ਚ ਨੌਜਵਾਨ ਸਵਾਰ ਸੀਗੇ, ਉਹ ਜਾ ਕੇ ਇੱਕ ਟਰੱਕ ਦੇ ਨਾਲ ਟਕਰਾਈ ਆ ਤੇ ਇਹਨਾਂ ਦੀ ਮਤਲਬ ਕਿ ਮੌਤ ਹੋ ਗਈ। ਹੁਣ ਵੇਖੋ ਇਹ ਜਿਹੜੀ ਕਾਰ ਸੀ ਇਹ ਵੀ ਮਤਲਬ ਕਿ ਗਲਤ ਦਿਸ਼ਾ ਵੱਲ ਭੱਜੀ ਜਾਂਦੀ ਸੀ, ਕਿਉਂਕਿ ਅੱਜ ਕੱਲ੍ਹ ਇੱਥੇ ਪੰਜਾਬ 'ਚ ਤੁਹਾਨੂੰ ਪਤਾ ਹੀ ਆ ਹਾਈਵੇ ਵਗੈਰਾ ਕਾਫੀ ਬਣੇ ਹੋਏ ਆ, ਤਾਂ ਉਹ ਰੋਂਗ ਸਾਈਡ। ਮੈਂ ਤਾਂ ਅੱਗੇ ਇੱਕ ਦਿਨ ਸਾਡਾ ਇੱਥੇ ਉਧਰੋਂ ਆਇਆ ਸੀ ਰਿਸ਼ਤੇਦਾਰ ਮੁੰਡਾ ਕੈਨੇਡਾ ਚੋਂ, ਤੇ ਉਹ ਗੱਲਾਂ ਕਰਦੇ ਪਏ ਸੀ ਤੇ ਉਹ ਗਿਆ ਸੀ ਘੁੰਮਣ, ਤੇ ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਇੱਥੇ ਨਹੀਂ ਤੇਰਾ ਸੂਤ ਆਉਣਾ, ਬਹੁਤ ਘੱਟ ਆਇਆ। ਤੇ ਉਹ ਗਿਆ ਤੇ ਜਦੋਂ ਆਇਆ ਕਹਿੰਦਾ ਭਾਜੀ ਬੁਰਾ ਹਾਲ ਬੁਰਾ ਹਾਲ, ਉਹ ਕਹਿਣ ਲੱਗ ਗਿਆ। ਮੈਂ ਕਿਹਾ ਵੀ ਇੱਥੇ ਤਾਂ ਭਰਾਵਾ ਹਰੇਕ ਕਿਲੋਮੀਟਰ ਬਾਅਦ ਇੱਕ ਬੇਵਕੂਫ ਟੱਕਰ ਜਾਣਾ ਤੁਹਾਨੂੰ, ਬਿਲਕੁਲ ਬਿਲਕੁਲ। ਤੇ ਅਸੀਂ ਤਾਂ ਗਿਝੇ ਹੋਏ ਹਾਂ, ਅਸੀਂ ਤਾਂ ਗਿਝੇ ਹੋਏ ਹਾਂ ਵੀ ਜਾਨ ਬਚਾ ਕੇ ਆਪਦਾ ਨਿਕਲ ਜਾਓ ਤੇ ਘਰੇ ਪਹੁੰਚੋ ਤੇ ਸ਼ੁਕਰਾਨਾ ਕਰੋ ਰੋਟੀ ਖਾ ਕੇ ਸੌਂ ਜਾਓ। ਇੱਥੇ ਹਾਲ ਬਹੁਤ ਬੁਰੇ ਆ, ਮਤਲਬ ਤੇ ਉਹ ਕਹਿੰਦਾ ਨਹੀਂ ਭਾਜੀ ਤੁਸੀਂ ਕਿਲੋਮੀਟਰ ਜ਼ਿਆਦਾ ਕਹਿ ਦਿੱਤਾ। ਮੈਂ ਕਿਹਾ ਚਲੋ ਮੈਂ ਗਲਤੀ ਆਪਣੀ ਸੁਧਾਰ ਲੈਣਾ। ਕਹਿੰਦਾ ਵੀ ਇੰਨਾ ਵਾਹੀਆਤ ਡਰਾਈਵ ਕਰਦੇ, ਇੰਨਾ ਵਾਹੀਆਤ। ਮੈਂ ਕਿਹਾ ਜੀ ਇਹੀ ਹਾਲ ਆ, ਇੱਥੋਂ ਦਾ ਡਰਾਈਵਰ ਬਣਿਆ ਨਾ, ਮੈਂ ਕਿਹਾ ਲੀਬੀਆ ਚਲਾ ਜਾਵੇ ਕਿਤੇ ਚਲਾ ਜਾਵੇ, ਉਹ ਬੰਦਾ ਮਾਰ ਨਹੀਂ ਖਾਂਦਾ, ਮਾਰਦਾ ਹੀ ਆ। ਹਾਲ ਤੇ ਬਿਠਾ ਦੇ, ਕਿਲੋਮੀਟਰ ਤੇ ਬੇਵਕੂਫ ਮਿਲ ਜਾਣਗੇ। ਵੈਸੇ ਮੈਂ 92 ਚ ਆਇਆ, ਬੇਵਕੂਫ ਤਾਂ ਥੋੜੇ ਬਹੁਤੇ ਕਿਤੇ ਟਾਵਾ ਟਾਵਾ ਮਿਲ ਜਾਂਦਾ ਸੀ, ਪਰ ਹੁਣ ਬਹੁਤਾਤ ਬੇਵਕੂਫ ਮਿਲਦੇ ਨੇ ਕਈਆਂ ਇਲਾਕਿਆਂ ਦੇ ਵਿੱਚ। ਇਵੇਂ ਮਿੰਟੂ ਜੀ ਇਵੇਂ ਗੱਡੀ ਚਲਾਉਂਦੇ ਆ ਨਾ, ਜਿਹੜੀ ਤੁਸੀਂ ਗੱਲ ਕਹਿ ਰਹੇ ਨਾ, ਇਵੇਂ ਚਲਾਉਂਦੇ ਨੇ ਕਿ ਜਿੱਦਾਂ ਪਤਾ ਨਹੀਂ ਉੱਡ ਕੇ ਅਗਲੇ, ਅੱਛਾ ਫਿਰ ਰੈੱਡ ਲਾਈਟ ਦੇ ਵਿੱਚੋਂ ਨੰਗਲ ਜਾਣਗੇ। ਮੈਂ ਪਰਿਵਾਰ ਨਾਲ ਬੈਠੇ, ਉਹਨਾਂ ਨੂੰ ਕਹੋ ਭਾਈ ਤੂੰ ਲੰਘ ਜਾ, ਅਸੀਂ ਤਾਂ ਕਹਿੰਦੇ ਲੰਘ ਜਾ, ਅਸੀਂ ਤਾਂ ਚਲੋ ਉਸ ਏਜ ਤੇ ਆ ਗਏ ਸੀ, ਅਸੀਂ ਕਹਿੰਦੇ ਕਿ ਜਾ ਯਾਰ ਤੂੰ। ਸਾਡੀ ਛੋਟੀ ਸੜਕ ਆ ਪਿੰਡ ਵਾਲੀ ਤੇ ਮੈਂ ਇਹਦੇ ਤੇ ਪਿਆ ਜਾਵਾਂ ਤੇ ਉਹ ਅੱਗੇ ਮੋਟਰਸਾਈਕਲ ਜਾ ਰਿਹਾ ਸੀਗਾ, ਮੈਂ ਬਹੁਤ ਹੌਲੀ ਜਾਂਦਾ ਕਾਰ ਲੈ ਕੇ, ਤੇ ਉਹਨੇ ਦੋ ਵਾਰੀ ਕੱਟ ਜਾ ਮਾਰਿਆ ਦੋ ਮੁੰਡੇ। ਮੈਂ ਕਿਹਾ ਯਾਰ ਬਰਾਬਰ ਕਰਕੇ, ਮੈਂ ਕਿਹਾ ਕੀ ਕਰਦੇ ਜੇ ਯਾਰ ਤੁਸੀਂ, ਤੇ ਉਹ ਕਹਿੰਦਾ ਹਾਂ ਕੱਟ ਤਾਂ ਮਾਰਿਆ, ਕਹਿੰਦਾ ਮੈਂ ਚਿੱਟੀ ਪੱਟੀ ਦੇ ਵਿੱਚ ਹੀ ਕੱਟ ਮਾਰਨ ਡਿਆ ਨਾ, ਤੈਨੂੰ ਕੀ ਆ। ਮੈਂ ਕਿਹਾ ਤੇਰਾ ਭਲਾ ਜਿਵੇਂ ਸੜਕ ਤੇ ਵੇਖ, ਇਹ ਕਿਤੇ ਛੇ ਮਾਰ ਗਈ ਸੜਕ ਆ। ਅੱਛਾ ਫਿਰ ਮੈਨੂੰ ਜੀ ਹੋਰ ਆ, ਸਾਡੇ ਇੱਥੇ ਨਾ ਆਲਵੇਜ ਸਟੋਪ ਸਾਈਨ ਹੁੰਦਾ ਆ। ਆਲਵੇਜ ਦਾ ਮਤਲਬ ਚਾਰੇ ਪਾਸੇ ਸਟੋਪ ਸਾਈਨ ਲੱਗਾ ਆ, ਜਿਹੜਾ ਪਹਿਲਾਂ ਆ ਗਿਆ, ਵੈਸੇ ਟ੍ਰੇਨਿੰਗ ਦੇ ਮੌਕੇ ਸਾਨੂੰ ਕਹਿੰਦੇ 10 ਸੈਕਿੰਡ ਗਿਣਨਾ, ਤੁਸੀਂ 10 ਗਿਣੋ 1 2 3 4 5 6। ਜੇ ਕੋਈ ਵੀ ਸਟੋਪ ਸਾਈਨ ਦੇ ਉੱਤੇ ਕੋਈ ਪੁਲਿਸ ਅਫਸਰ ਹੈਗਾ ਚਾਹੇ ਨਹੀਂ ਹੈਗਾ, ਤੁਸੀਂ ਨਿਕਲਣਾ। ਜਿਹੜਾ ਪਹਿਲਾਂ ਆ ਗਿਆ ਨਾ ਉਹਨੇ ਜਾਣਾ ਵਾ, ਅਤੇ ਦੂਜੇ ਨੇ ਬਾਅਦ 'ਚ ਜਾਣਾ ਆ, ਤੀਜੇ ਨੇ ਬਾਅਦ 'ਚ ਜਾਣਾ, ਚੌਥੇ ਨੇ ਫਿਰ ਉਦੋਂ ਬਾਅਦ ਜਾਣਾ, ਉਦੋਂ ਬਾਅਦ ਜਿਹੜਾ ਇੱਕ ਹੋਰ ਆ ਗਿਆ ਰਸਤੇ ਦੇ ਵਿੱਚ ਉਹਨੇ ਪਹਿਲਾਂ ਜਾਣਾ। ਆਹ ਸਾਡੇ ਇੱਥੇ ਸਕੇਰਵਾਨ ਦੇ ਵਿੱਚ ਜਿੱਥੇ ਮੈਂ ਬੈਠਾ 5 ਕਿਲੋਮੀਟਰ ਦੂਰੀ 'ਤੇ ਆ, ਕਿਤੇ ਕਿਤੇ ਜਦ ਮੌਕਾ ਮਿਲਦਾ ਜਾਣ ਦਾ, ਉੱਥੇ 2-3 ਥਾਵਾਂ 'ਤੇ ਹੈਗਾ ਵਾ, ਮਜ਼ਾ ਲਾ ਕੋਈ ਮਤਲਬ ਅਸੀਂ ਮਤਲਬ ਹੁਣ ਮੈਂ ਕਹਿਣਾ ਵੀ ਨਿਸ਼ਾਨੀ ਕੀ ਦਵਾਂ, ਖੰਡੇ ਲੱਗੇ ਹੁੰਦੇ ਆ, ਮਿਊਜ਼ਿਕ ਇਹ ਛੱਡਿਆ ਹੁੰਦਾ ਜਿਵੇਂ ਚੰਡੀਗੜ੍ਹ ਦੀ ਸੜਕਾਂ ਦੇ ਉੱਤੇ ਬੜਾ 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 ਪਤਾ ਨਹੀਂ ਕੀ ਸ਼ੋਅ ਕਰਦੇ ਆ,
ਮਜਾ ਲਾ ਕੇ ਸਟੋਪ ਸਾਈਨ ਤੇ ਖਲੋ ਜਾਣਾ ਜਾਂ ਕਿਸੇ ਨੂੰ ਰਾਹ ਦੇ ਦੇਣਾ। ਮਾੜਾ ਜਿਹਾ ਤੁਸੀਂ ਜੇਕਰ ਆ ਫੈਮਿਲੀ ਦੇ ਨਾਲ ਜਾ ਰਹੇ ਹੋ ਤੇ ਤੋਏ ਤੋਏ ਕਰਦੇ ਜਾਂਦੇ ਲੋਕ ਵੀ ਬੌੜੀ ਰੱਬਾ ਬੌੜੀ ਰੱਬਾ। ਇੰਨਾ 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 ਪਿਆਰਾ ਮਾਹੌਲ ਬਣਾ ਕੇ ਰੱਖਿਆ ਸੀ ਇੱਥੋਂ ਦਾ, ਰੀਸੈਂਟਲੀ ਹੋਇਆ ਹੈ 7-8 ਸਾਲਾਂ 'ਚ ਹੋਇਆ, ਜ਼ਿਆਦਾ ਨਹੀਂ। ਲੰਡੀਆਂ ਜੀਪਾਂ ਨੇ ਮਿਊਜ਼ਿਕ ਵੱਡਾ ਵੱਡਾ ਲਾਇਆ, ਇਹ ਵੀ ਸਾਊਂਡ ਪੋਲਿਊਸ਼ਨ ਆ। ਤੁਸੀਂ ਉੱਥੇ ਦੀ ਵਾਤਾਵਰਨ ਦੀ ਗੱਲ ਕਰ ਰਹੇ ਹੋ, ਸਾਡੇ ਇੱਥੇ ਸਾਊਂਡ ਪੋਲਿਊਸ਼ਨ ਇਹ ਹੋ ਗਿਆ, ਲੋਕ ਕਹਿੰਦੇ ਵੀ ਆਹ ਕੌਣ ਆ ਗਿਆ। ਅਤੇ ਫਿਰ ਕਈ ਥਾਵਾਂ 'ਤੇ ਇਹੋ ਜਿਹਾ ਜ਼ਬਰਦਸਤ ਐਕਸੀਡੈਂਟ ਪਿਆ ਹੁੰਦਾ ਅਤੇ ਉੱਥੇ ਖਬਰ ਲੱਗਦੀ ਹੈ ਇਕੱਲਾ ਇਕੱਲਾ ਮਾਂ ਦਾ ਪੁੱਤ ਥੋੜ੍ਹਾ ਚਿਰ ਹੀ ਹੋਇਆ ਕੈਨੇਡਾ ਗਿਆ ਸੀ, ਕੈਨੇਡਾ ਤੋਂ ਆਈ ਦੁਖਦਾਈ ਖਬਰ, ਅਤੇ ਉੱਤੇ ਫਿਰ ਜਿੰਦਾ ਰਹੇ GoFundMe.com। ਇੰਨਾ ਬੁਰਾ ਹਾਲ ਆ ਟ੍ਰੈਫਿਕ ਦਾ ਵੀ। ਚੈਰ ਖੈਰ ਨਹੀਂ ਵੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਮਾਂ ਦੇਣ ਲਈ। ਸੋ ਨਾਇਕ ਸਾਹਿਬ ਦੀ ਚੜ੍ਹਦੀ ਕਲਾ 'ਚ ਰਹੋ, ਧੰਨਵਾਦ, ਥੈਂਕ ਯੂ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।